ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇਖੋ ਫ੍ਰਿਜ ਕਰਕੇ ਦਿਖਾਉਂਗੇ ਜੀ। ਇਹ ਦੇਖੋ ਆ ਫ੍ਰਿਜ ਦੀ ਹਾਲਤ ਦੇਖੋ। ਇਹ ਨਵਾਂ ਬਣਾਵਾਂਗੇ, ਇਹਨੂੰ ਨਵਾਂ ਬਣਾਉਣਗੇ। ਇਹਦੇ ਅੱਜ ਇਹਨੂੰ ਦੱਸੇਗਾ ਆਪਾਂ ਨੇ ਨੀਸਾ ਪੁੱਲ ਮਾਰ ਕੇ ਇਹਨੂੰ ਸਾਫ਼ ਕਰਦੇ ਤੇ ਇਹਦੀ ਹੈ ਨਾ ਤਾਰ ਦਾਂਗੇ ਸਾਰੀ ਕਾਈ ਇਹ ਚ ਵਧੀਆ ਮਾਰ ਕੇ ਨੀਸਾ ਪੁੱਲ ਨੂੰ ਸਾਫ਼ ਕਰਕੇ ਇਹਦੇ ਜਿਹੜੇ ਆ ਨੇਗੇ ਆ ਪਾਰਟ ਆ ਚੇਂਜ ਕਰੋਗੇ। ਇਹ ਤਾਂ ਹੁਣ ਕਿੱਥੋਂ ਚੇਂਜ ਹੋਊਗਾ। ਅੱਛਾ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ ਆਪਾਂ। ਹਾਂ ਓਕੇ ਓਕੇ ਜੀ। ਇਹਦਾ ਕੀ ਟੈਂਪਰੇਚਰ ਚੱਲ ਰਿਹਾ? ਦੇਖ ਲਓ ਜੀ। ਅੱਛਾ ਸਹੀ ਹੈ ਯਾਰ। ਹਾਂ ਹੁਣੀ ਇਹਦੀ ਗੈਸ ਹੁਣੀ ਪਈ ਹੈ। ਹਾਂ ਹਾਂ ਠੀਕ ਹੈ।